अस्सलाम वालेकुम दोस्तों, की हाल है? सारे खैरियत नाल होवे दोस्तों। अज की साड़ी वीडियो बहुत ज़्यादा कमाल दी होने वाली है। अज एक बैटरी कैपेसिटी टेस्ट मंगवाया वा। अच्छा, यदा फायदा सू सब तो पहले तुम्हारा फायदा दस रहा। फायदा है कि असं कोई भी पावर बैंक बनाए या कोई भी चीज़ असं इस्तेमाल करनी हो जी बैटरी रिलेटेड हो, तो असं अगर बैटरियां लैके मार्केट से सैल वगैरह लैके अस बना लेंगे, ठीक है, जिदा का सैल है, ठीक है, साढ़े को तो असी उन्होंने बना के तो यूज़ करते हो तो सू बैकअप नहीं मिलता, ठीक है। अस भी परेशान हो रहे हैं, सैल असं नहीं मैच लाए हैं तो फिर भी सू बैकअप नहीं मिल रहा, जिदा के इन्होंने कुछ सैलों उत्ते लिखा होंगे, तुम को सैल देख के दिखाना चाहिए तो कैपैसिटी लिखी होती, ठीक है, तो वो मुड़ के सू बैकअप नहीं मिलता। साढ़े वास्तव परेशानी बनी रही, पर असी सही बनाया नहीं, असं की नहीं किया, की होया की नहीं होया, तो वास्ते असी जो भी सैल पहले इस टैसट पहले असं तो सैल चैक कर लवेंगे, ठीक है। जो असं ये तो सैल चैक कर लवेंगे तो फिर सूद एम एच पता लगे, फिर उस कैपैसिटी सैल लगे सू बैकअप भी अच्छा मिलेगा। जिदा का एक सैल इनका मैं चैक किया वा तो 1000 mAh का वा, ठीक है, तो ये उपर मैनशन नहीं है किन्ने एम एच उन्होंने लिखे नहीं है, तो इस तरीके तो पता लगता, ठीक है। आ मैं लिख के तो रखिया वा, ठीक है। उस तो बाद आ सैल मैं चार्ज किया वा 4.1 volt, तो इन्हें मैं हाल चैक करना वा। उस बाद कुछ मेरे को सैल है जिदा का मेरे को सैल है, ठीक है। इन्हों का मैं पहले एक पावर बैंक बनाया था, मैं वीडियो मेरे चैनल पर अपलोड हो तुम दिखा सकता वा, तुम देख लियो, ठीक है, सॉरी तुम देख सकते हो खुद, मैं तुम कितने दिखाई वो तुम देख लियो। और जो है अपना लिंक मैं डिस्क्रिप्शन दे दूंगा, 35000 mAh का पावर बैंक बनाया, ठीक है, तो वो बैकअप मतलब वक्त तौर उन्हें दिता, लेकिन मुझे बैकअप देना हट गया। बाद फिर मैं वो भी सैल इतने चैक किया, सैल सब तो बड़ा मसला पता की निकलिया, मैं तुम्हें समझा दिना, मैं दिखा दिना सैल मीटर सैल से भी चीज़ चैक करनी है कि सैल चार्ज ठीक हो रहा बिल्कुल सही है। आ कल मैं सैल तू दो होने वास्तव चार्ज करके गया से 2 volt उपर से, देखो 1.42 volt आ 2 volt, ठीक है, आ 79 आ 2.40 आ 3.55, ठीक है, 1.40 4 volt, ठीक है। अच्छा उन्हें सैल है ये बहुत पुराना मेरे को पिया, 4 volt दे रहा चार्ज हो गए फुल और रेंदे भी 4 volt जिंदर मर्जी पिया रहे, लेकिन यह मसला कि सू बैक फिर भी नहीं दूगा, उसकी वजह है कि सैल चार्ज, ठीक है। आ देखो तुम मीटर कंटिन्यू तो जाना जाकर, ठीक है, इतने सॉरी सैल चेंज हो गया, इधर मेरे को सैल होर भी है मैं नहीं बोलिया, तुम दूसरा सैल को चैक करा देना कंटिन्यूटी करके, आ देखो ठीक रीडिंग दे रहा। उस बाद जो सैल फुल डिस्चार्ज होने फिर कंटिन्यूटी से मीटर बोलता, आ सैल हूँ ये भी नहीं बोलिया, पहले बोल रहा से मैं 12 volt झटका लोया, आ रीडिंग दे रहा, जो नहीं अपना शार्ट शो कर दो सैल साढ़े ठीक है, अभी देखो अभी कंटिन्यूटी दे रहा, ये बीप दे रहे होंगे कल सारे बीप दे रहे, मैं दोबारा चैक किया 12 volt के उत्ते, ठीक है, 10 ampere 12 volt के, आ देखो कि आ बीप दे रहा। इस तरीके इन एक बार दोबारा फिर चैक करता वा, देखो ठीक है, बीप दे रहा, मैं फिर प्राप्त शायद गलत लाई है, देखो सारे बीप दे रहे, ये सैल वोल्ट तो बहुत ज़्यादा शो करा रहे हैं लेकिन नाल ये बीप दें, ठीक है, इदा बीप नहीं दे रहे, मतलब तुम अगर पला प्रा प्लस से लाने फिर बीप नहीं आ रही, अगर प्राप्त माइनस से लाते हो तो माइनस सैल दे सॉरी सैल दे माइनस से प्राप प्लस लाते हो, ठीक है, सैल दे प्लस से प्राप माइनस लाते हो, तो यह तुम कंटिन्यूटी ये सैल जो इस तरह है तुम टैसट तो भी बैकअप नहीं देंगे, ठीक है, सॉरी टेस्ट नहीं होंगे, उस तो बाद जो है वा तुम बैकअप नहीं देंगे, लिहाजा इस तरह सैल सी सैड पर कड़ी जानी, जिदा हम को इन्ने साल जब तक सिर्फ 2 सैल से ही निकले, एक मैं चैक करना वा, एक मैं चैक कर चुका 1000 mAh का, इसलिए सूँ ये पता सर mAh किन्ने का सूँ कि बैकअप दूगा, ठीक है। इस तरह तुम मैं हमें मीटर चालू करके तो तुम इस सैलों के भी चैक करा देना भी कैपैसिटी कि शो करवाते हैं, मतलब पता लग जाता तुम ये खराब है, पहले तुम सैल तो चार्ज कर लेने, चार्ज करने तो बाद टैसट लाने, ठीक है। ये बाद एक किट होंगी नाल पेज होंगे नाल दो रजिस्टर होंगे जो पहले बना लिया टाइम बचाने वास्ते, एक मेरे को 1850 होल्डर है, ठीक है, आ चीज़ा वा जो सू रिकार चैक करने वास्ते पिछले ये लिखा मैनशन किया इन्होंने किदा कितनी लानी है, पहले दो बार लिया जो एक इधर साइड की एक
ਇਹ ਦੋ ਹੈਗੀਆਂ ਜੀ ਰੈਜ਼ਿਸਟੈਂਸ ਵਾਸਤੇ, ਇਹਨਾਂ ਦੀ ਕੋਈ ਸਾਈਡ ਨਹੀਂ ਹੈਗੀ, ਪਲੱਸ ਮਾਈਨਸ ਨਹੀਂ ਇਹਨਾਂ ਦਾ ਹੁੰਦਾ। ਇਹ ਲਾਉਣ ਤੋਂ ਬਾਅਦ ਜੀ ਆਹ ਤੁਸੀਂ ਸੈੱਲ ਦਾ ਮਾਈਨਸ ਪਲੱਸ ਦੇਖ ਲੈਣਾ, ਸੈੱਲ ਦਾ ਪਲੱਸ ਹੈਗਾ ਇੱਧਰਲੀ ਸਾਈਡ 'ਤੇ, ਜਿਹਦੇ ਪਲੱਸ ਹੋ ਸੈੱਲ ਦਾ ਪਲੱਸ ਲਾ ਦੇਣਾ। ਆਪਣੇ ਬੈਟਰੀ ਦਾ 18650 ਦਾ ਕੋਈ ਵੀ ਸੈੱਲ ਬੈਚ, ਜ਼ਰੂਰੀ ਨਹੀਂ ਤੁਸੀਂ 18650 ਚੈੱਕ ਕਰਨਾ, ਤਾਂ ਕੋਈ ਤੁਸੀਂ 12 ਵੋਲਟ ਦੀ ਬੈਟਰੀ ਚੈੱਕ ਕਰ ਸਕਦੇ, ਤੁਸੀਂ ਕੋਈ ਵੀ ਬੈਟਰੀ ਚੈੱਕ ਕਰ ਸਕਦੇ ਹੋ। ਠੀਕ ਹੈ, ਲਾ ਕੇ ਇਹਨੂੰ ਤੁਸੀਂ ਸਿੰਪਲ ਚਾਰਜ ਲਾ ਦੇਣਾ। ਚਾਰਜ ਲਾਉਣ ਤੋਂ ਬਾਅਦ ਇਹ ਔਨ ਹੋ ਗਿਆ ਇਸ ਤਰੀਕੇ ਨਾਲ। ਠੀਕ ਹੈ, ਔਨ ਹੋਣ ਤੋਂ ਬਾਅਦ ਜਿਹੜਾ ਮੇਰੇ ਕੋਲ ਸੈੱਲ ਮੈਂ ਰੱਖਿਆ ਵਾ ਵੇਟਿੰਗ ਵਿੱਚ, ਇਹੀ ਮੈਂ ਚੈੱਕ ਕਰਾਂਗਾ, ਜੇ ਕੋਈ ਵੋਲਟ ਚੈੱਕ ਕਰ ਲੈਂਦਾ ਵਾ ਕਿ ਡਿਸਚਾਰਜ ਨਹੀਂ ਹੋਇਆ ਸੈੱਲ। ਤਿੰਨ ਛੇ 98 4 ਵੋਲਟ ਪੂਰੇ ਅਸੀਂ ਕਰਨਾ ਸੀ, ਲੇਕਿਨ ਮੈਂ ਤੁਹਾਨੂੰ ਦਿਖਾਉਣ ਵਾਸਤੇ ਇੱਥੇ ਕਰਾ ਦਿੰਦਾ। ਠੀਕ ਹੈ, ਇਹ 4 ਵੋਲਟ 'ਤੇ ਰੱਖਿਆ ਸੀ, 4 6 1 'ਤੇ ਇਹ ਪਿਆ ਪਿਆ ਹੀ 3 98 ਚਲਾ ਗਿਆ, ਲਿਆ ਦੱਸਾਂ ਬੈਕਅਪ ਨਹੀਂ ਸਹੀ ਦਊਗਾ। ਠੀਕ ਹੈ, ਅੱਛਾ ਇੱਥੇ ਤੁਸੀਂ ਮਾਈਨਸ ਜੇ ਅਸੀਂ ਇੱਥੇ ਆ ਗਏ, ਇਹ ਅਸੀਂ ਦੇਖੋ। ਠੀਕ ਹੈ, ਇਹ ਸੈੱਲ ਦੇ ਵੋਲਟ ਦੇ ਰਿਹਾ, ਮੀਟਰ 'ਤੇ 3 98 ਆ ਰਹੇ, ਇੱਥੇ 4 9 ਆ ਰਹੇ। ਠੀਕ ਹੈ, ਮੀਟਰ 'ਤੇ ਇਹ ਸਾਨੂੰ ਸੈੱਲ ਦੇ ਵੋਲਟ ਦੇ ਰਿਹਾ ਵਾ। ਤੁਹਾਨੂੰ ਕੁਛ ਫਿਰ ਕੱਢ ਕੇ ਦਿਖਾ ਦਿੰਦਾ ਵਾ, ਅਸੀਂ ਲਾਉਣਾ ਸਟਾਰਟ ਕਰਨਾ ਇਹਨੂੰ, ਇਹਨੇ ਸਾਨੂੰ ਸੈੱਲ ਦੇ ਵੋਲਟ ਸ਼ੋਅ ਕਰਾਉਣੇ। ਠੀਕ ਹੈ, ਉਸ ਤੋਂ ਬਾਅਦ ਮਾਈਨਸ 'ਤੇ ਤੁਸੀਂ ਕਲਿੱਕ ਕਰਨਾ, ਮਾਈਨਸ ਦਾ ਬਟਨ ਦਬਾਓਗੇ ਅਤੇ ਆਹ ਸਾਡਾ ਆ ਗਿਆ ਜੀ ਕਿ ਕਿੰਨੇ ਵੋਲਟ 'ਤੇ ਅਸੀਂ ਇਹਨੂੰ ਡਿਸਚਾਰਜ ਕਰਨਾ ਚਾਹੁੰਦੇ, ਕਿੰਨੇ ਵੋਲਟ ਤੱਕ ਡਿਸਚਾਰਜ ਹੋਵੇ। 3 ਵੋਲਟ ਤੱਕ ਡਿਸਚਾਰਜ ਹੋਣਾ। ਠੀਕ ਹੈ, ਮਤਲਬ ਲਾਸਟ 3 ਵੋਲਟ ਤੋਂ ਬਾਅਦ ਇਹਨੇ ਸਾਨੂੰ ਇਹਦੀ ਐਮ ਆਈ ਦੇ ਦੇਣੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਲਿਆ ਤਾਂ ਪੀ ਤੇ ਓਕੇ ਦਾ ਬਟਨ ਦਬਾ ਦੇਣਾ, ਓਕੇ ਦਾ ਵਾ। ਠੀਕ ਹੈ, ਇਹ ਆ ਦੇਖੋ ਕੁਛ ਇਸ ਤਰੀਕੇ ਦੇ ਨਾਲ ਆ ਗਿਆ। ਆਹ ਹੁਣ ਸਾਨੂੰ ਆਪਣਾ ਇਹ ਸੈੱਲ ਨੂੰ ਟੈਸਟ ਕਰਨਾ ਸ਼ੁਰੂ ਕਰਤਾ ਇਹਨੇ। ਇਹ 'ਚ ਮੈਂ ਤੁਹਾਨੂੰ ਲਾਈਟ ਥੋੜ੍ਹੀ ਮਦਦ ਕਰਕੇ ਦਿਖਾਉਂਦਾ। ਆਹ ਦੇਖੋ, ਇਹ 'ਚ ਆ ਕੇ ਆਹ ਵੀ ਦਾ ਆਪਸ਼ਨ, ਇੱਥੇ ਵੋਲਟ ਦੱਸੂਗਾ, ਅੰਪੇਅਰ ਦਾ ਇੱਥੇ ਅੰਪੇਅਰ ਦੱਸੂਗਾ, ਕਿੰਨੇ ਅੰਪੇਅਰ 'ਤੇ ਡਿਸਚਾਰਜ ਹੋ ਰਿਹਾ, ਇੱਥੇ ਐਮ ਏਜ ਦੱਸੂਗਾ। ਠੀਕ ਹੈ, ਇਸ ਟਾਈਮ ਇਹ 4 ਐਮ ਏਜ 5 ਐਮ ਏਜ ਟੈਸਟ ਕਰ ਚੁੱਕਾ, 920 ਮਿਲੀ ਅਤੇ ਇਹ ਆਪਣਾ ਮਿਲੀ ਅੰਪੇਅਰ 'ਤੇ ਇਹ ਟੈਸਟ ਕਰ ਰਿਹਾ ਵਾ। ਅਤੇ ਵੋਲਟ 'ਤੇ ਇਹਨੇ ਕਿੰਨੇ ਤੱਕ ਕਰਨਾ ਜੀ, 3 ਵੋਲਟ ਤੱਕ। ਠੀਕ ਹੈ, 3 6 37 ਵੋਲਟ ਹੋ ਗਏ। ਇਸ ਤਰੀਕੇ ਨਾਲ ਆਹ ਜਿਹੜੀ ਰਜਿਸਟੈਂਸ ਇਹਦੀ ਹੈਗੀ ਆ, ਇਹ ਵੀ ਆਪਣਾ ਹੀਟ ਹੋਊਗੀ। ਠੀਕ ਆ, ਅਤੇ ਇਹ ਤੋਂ ਤੁਸੀਂ ਘਬਰਾਉਣਾ ਨਹੀਂ ਕਿ ਰਜਿਸਟਰ ਕਿਉਂ ਹੀਟ ਹੋ ਰਹੀ ਹੈ, ਇਹਨਾਂ ਨੂੰ ਕਾਫੀ ਟਾਈਮ ਲੱਗ ਜਾਣਾ। ਮੈਂ ਸੈੱਲ ਨੂੰ ਸਾਈਡ 'ਤੇ ਰੱਖ ਦੇਣਾ, ਵੀਡੀਓ ਨੂੰ ਦੇਰ ਤੱਕ ਮੈਂ ਪੋਸਟ ਕਰਨ ਲੱਗਾ, ਮੈਂ ਦੁਬਾਰਾ ਜਦੋਂ ਫਿਰ ਆਪਾਂ ਐਮ ਏ ਦੱਸ ਦੂਗਾ ਫਿਰ ਤੁਹਾਡੇ ਸਾਹਮਣੇ ਮੈਂ ਲਾਈਕ ਹੁੰਦਾ। ਠੀਕ ਆ, ਉਨੀ ਦੇਰ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਪਸੰਦ ਆਉਣ 'ਤੇ ਅਤੇ ਦੂਸਰੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ। ਇੱਕ ਚੀਜ਼ ਤੁਹਾਨੂੰ ਮੈਂ ਇਹ ਹੋਰ ਦੱਸ ਦਵਾਂ, ਇਹ ਮਿਲਿਆ ਵਾ ਤਕਰੀਬਨ ਜਾਂ ਤੁਸੀਂ ਕਹਿ ਲਓ ਤੁਹਾਨੂੰ ਨਾ ਇਹ ਔਨਲਾਈਨ ਤੁਸੀਂ ਪਰਚੇਜ਼ ਕਰੋ ਤਾਂ ਨਿਕਲਦਾ ਪੈ ਜਾਂਦਾ, ਤੁਸੀਂ ਮਾਰਕੀਟ 'ਚ ਲਵੋਗੇ ਤਾਂ 900 850 ਇੱਥੇ ਤੱਕ ਪੈਣਾ। ਠੀਕ ਆ, ਅਤੇ ਅਗਰ ਕੋਈ ਦੋਸਤ ਔਨਲਾਈਨ ਖਰੀਦਣਾ ਚਾਹੁੰਦਾ ਵਾ ਤਾਂ ਮੈਂ ਉਹਨੂੰ ਵੀਡੀਓ ਦੇ ਥੱਲੇ ਇੱਕ ਮੈਂ ਲਿੰਕ ਵੀ ਪੇਸਟ ਕਰ ਦੂੰਗਾ, ਉਸ ਤੋਂ ਬਾਅਦ ਤੁਸੀਂ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ। ਅਗਰ ਫੈਸਲਾਬਾਦ ਰਸ਼ ਤੁਹਾਨੂੰ ਐਡਰੈਸ ਦੇ ਸਕਦਾ ਵਾ ਬਕਾਇਦਾ ਮਾਰਕੀਟ ਦਾ, ਹੋਰ ਕਿਸੇ ਹੋਰ ਸ਼ਹਿਰ ਦੇ ਉੱਤੇ ਫਿਰ ਤੁਹਾਨੂੰ ਖੁਦ ਲੱਭਣਾ ਪੈਣਾ। ਠੀਕ ਹੈ, ਅਤੇ ਇਸ ਤਰੀਕੇ ਨਾਲ ਉਹ ਜਿਵੇਂ ਆਪਣਾ ਮੈਂ ਟੈਸਟਿੰਗ 'ਤੇ ਲਾਤਾ ਵਾ, ਇਹਨੂੰ ਮੈਂ ਰੱਖ ਲੱਗਾ ਸਾਈਡ 'ਤੇ, ਅਤੇ ਉਸ ਤੋਂ ਬਾਅਦ ਫਿਰ ਨੈਕਸਟ ਇਸੇ ਵੀਡੀਓ ਦੇ ਨੈਕਸਟ ਪਾਰਟ ਦੇ ਵਿੱਚ, ਠੀਕ ਆ, ਮੈਂ ਤੁਹਾਨੂੰ ਇਹਦੀ ਇੱਕ VIP ਕਿਸਮ ਦੀ ਕੇਸਿੰਗ ਬਣਾਉਣੀ ਮੈਂ ਸਿਖਾਵਾਂਗਾ ਕਿ ਤੁਸੀਂ ਇਹਦੀ ਖੁਦ ਕੇਸਿੰਗ ਕਿੱਦਾਂ ਬਣਾ ਸਕਦੇ ਹੋ, ਤਾਂ ਅਖਿਲ ਟੈਸਟ ਦਾ ਕੰਮ ਤਾਂ ਖਤਮ ਹੋ ਗਏ, ਬਿਲਕੁਲ ਇੱਕ VIP ਕਿਸਮ ਦੀ ਕੇਸਿੰਗ ਬਣ ਜੂਗੀ। ਠੀਕ ਆ ਦੋਸਤੋ, ਅਤੇ ਉਹ ਵੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਉਸ ਵੀਡੀਓ ਜਿਸ ਵੀਡੀਓ ਤੁਹਾਨੂੰ ਮੈਂ ਵੀ ਲਿੰਕ ਦੇ ਦਾਂਗਾ, ਅਤੇ ਉਹਦੇ ਮੈਂ ਸੈਕਿੰਡ ਪਾਰਟ ਵੀਡੀਓ ਸੁਬਹ ਬਣਾਵਾਂਗਾ, ਕੋਸ਼ਿਸ਼ ਕਰਾਂਗਾ ਸੁਬਹ ਬਣ ਜਾਏ। ਅਤੇ ਉਸ ਬਾਅਦ ਸੈੱਲ ਚਾਰਜ ਕਰਨ ਵਾਸਤੇ ਜਿਹੜਾ ਹੈਗਾ ਵਾ ਉਹ ਮੈਂ ਚਾਰਜ ਬਣਾਇਆ, ਇੱਕ ਦੇਖੋ ਸੈੱਲ ਹਾਲੇ ਵੀ ਚਾਰਜ 'ਤੇ ਲੱਗੇ, ਜਿਹੜੇ ਮੈਂ ਟੈਸਟ ਕਰਨੇ ਬਾਅਦ 'ਚ ਆੜੇ, ਅਤੇ ਇਹ ਤੁਹਾਨੂੰ ਮੈਂ ਮੁਕੰਮਲ ਦਿਖਾ ਦਿੰਦਾ ਖਰਾ, ਅਸੀਂ ਦੇਖ ਸਕਦੇ। ਠੀਕ ਹੈ, ਇਹ ਬੜਾ ਮਜ਼ੇਦਾਰ ਬੜੇ ਅੱਛੇ ਤਰੀਕੇ ਨਾਲ ਬਣਿਆ ਹੋਇਆ, ਖੂਬਸੂਰਤ ਵੀ ਆ। ਅੱਜ ਤੋਂ ਇਕੱਲਾ ਇਕੱਲਾ ਤੁਸੀਂ ਚਾਰਜ ਸੈੱਲ ਚਾਰਜ ਕਰ ਸਕਦੇ ਮੋਬਾਈਲ ਦੇ ਨਾਲ, ਅਗਰ ਤੁਸੀਂ ਇਕੱਠੇ ਚਾਰਜ ਕਰਨਾ ਚਾਹੋ ਤਾਂ ਆਪ ਇੰਨਾ ਇਕੱਠੇ ਚਾਰਜ ਕਰ ਸਕਦੇ ਹੋ, ਇਹਨੂੰ ਮਹਿਲ 220 'ਤੇ ਖੜਨਾ ਵਾ ਤਾਂ ਕਿ 220 ਤਾਰ 'ਤੇ ਹੀ ਲੱਗ ਜਾਵੇ। ਠੀਕ ਹੈ, ਅਤੇ ਇਹਦੀ ਬੈਗ ਬਣਾਉਣੀ ਅਗਲੇ ਖਲੋਤਾ ਵਾ, ਇਹਦੀ ਵੀਡੀਓ ਮੈਂ ਬਣਾਈ ਆ, ਉਹ ਵੀ ਇਨਸ਼ਾਅੱਲਾ ਜਲਦੀ ਚੈਨਲ 'ਤੇ ਅਪਲੋਡ ਹੋ ਜਾਵੇਗੀ। ਹਲੇ ਇਹਨੂੰ ਮੈਂ ਟੈਸਟ ਕਰ ਰਿਹਾ ਵਾ ਚੰਗੇ ਅੱਛੇ ਤਰੀਕੇ ਨਾਲ, ਜਿਵੇਂ ਤਸੱਲੀ ਹੋਈ ਫਿਰ ਮੈਂ ਵੀਡੀਓ ਅਪਲੋਡ ਕਰਨੀ। ਮੈਂ ਤੁਹਾਨੂੰ ਹਰ ਵੀਡੀਓ ਦੱਸਦਾ ਕਿ ਮੇਰੀ ਕੋਈ ਵੀ ਵੀਡੀਓ ਫੇਕ ਨਹੀਂ ਹੁੰਦੀ, ਪਹਿਲਾਂ ਮੈਂ ਖੁਦ ਚੈੱਕ ਕਰਦਾ, ਚੀਜ਼ ਬਣਾਉਂਦਾ, ਉਹਨੂੰ ਚੈੱਕ ਕਰਦਾ, ਉਸ ਤੋਂ ਬਾਅਦ ਮੈਂ ਵੀਡੀਓ ਅਪਲੋਡ ਕਰਦਾ। ਕਿੰਨਾ ਹੀ ਟਾਈਮ ਲੱਗ ਜਾਵੇ ਮੇਰੇ ਮੋਬਾਈਲ 'ਚ ਵੀਡੀਓ ਰਹਿੰਦੀ ਹੈ। ਠੀਕ ਹੈ, ਫਿਰ ਐਡਿਟ ਕਰਕੇ ਮੈਂ ਵੀਡੀਓ ਅਪਲੋਡ ਕਰਦਾ ਤਾਂ ਕਿ ਤੁਹਾਡੇ ਦੋਸਤਾਂ ਨੂੰ ਨੁਕਸਾਨ ਹੋਵੇ, ਤੁਹਾਡੇ ਦੋਸਤਾਂ ਸ਼ਿਕਾਇਤ ਦਾ ਤੁਹਾਨੂੰ ਮੌਕਾ ਨਾ ਮਿਲੇ। ਅਤੇ ਇਸ ਕਰਕੇ ਜਿਹੜਾ ਹੈਗਾ ਵਾ ਚੈਨਲ ਸਬਸਕ੍ਰਾਈਬ ਕਰੋ, ਚੈਨਲ ਸਪੋਰਟ ਕਰੋ ਯਾਰ, ਬਹੁਤ ਮਿਹਨਤ ਹੋ ਰਹੀ ਤੁਹਾਡੇ ਵਾਸਤੇ। ਠੀਕ ਆ, ਉਹਨੇ ਤਾਂ ਪਹਿਲੇ ਵੇਟ ਕਰਦੇ ਨੂੰ ਕਾਫੀ ਟਾਈਮ ਲੱਗਣਾ ਵਾ, ਅਤੇ ਤੁਸੀਂ ਉਹਦੇ ਤੱਕ ਚੈਨਲ ਸਬਸਕ੍ਰਾਈਬ ਕਰ ਲਓ। ਦੋਸਤ ਹੁਣ ਹੀ ਰੁਕ ਗਿਆ ਵਾ, ਅਤੇ ਤੁਸੀਂ ਦੇਖ ਸਕਦੇ ਸਿਰਫ ਇਹ ਸੈੱਲ 46 MAH ਦਾ ਨਿਕਲਿਆ ਵਾ। ਠੀਕ ਆ, ਸਿਰਫ 46, ਇਸ ਦਾ ਕਰਕੇ ਸਾਨੂੰ ਕੀ ਬੈਕਅਪ ਦਊਗਾ, ਸਾਨੂੰ ਕੋਈ ਬੈਕਅਪ ਨਹੀਂ ਦੇ ਸਕਦਾ। ਅੱਛਾ, ਲੈਦਰ ਸੈੱਲ ਸਾਡੇ ਹਿਸਾਬ ਦੇ ਨਾਲ ਫਾਰਗ ਹੋ ਗਿਆ ਵਾ, ਇਹਨੂੰ ਤੁਸੀਂ ਛੋਟੇ ਮੋਟੇ ਕੰਮਾਂ 'ਚ ਯੂਜ਼ ਕਰ ਸਕਦੇ ਹੋ,
कोई लाइट थोड़ी बहुत चलानी है, अद्धा घंटा घंटा दबे कर दो किसी भी 3 वोल्ट की लाइट से, ठीक है। उस तो बाद जो है अपना मीटर मल्टीमीटर अपना रिचार्जेबल बनाना हो यूज कर सकते, क्योंकि यदा भी बहुत थोड़ा इस्तेमाल है। इदा की चीज हल्का फुल्का इस्तेमाल कर सकते हो, अदरवाइज सैल फारग है, मेरे हिसाब से बिल्कुल फारग है सैल, ठीक है। तो इन असं हम कड़ देंगे, देखो एम ए जी लाइट चल गई, यदि इतने रुक गया वा, ये देख सकते 46 से सिर्फ ये बैकअप देता 46 mAh कहता सैल फारग। अच्छा हम ये असि अरे तुम सैल लिखाया शार्ट आड, ये हम वोल्ट बिल्कुल पूरे है 4 से 1 वोल्ट देख सकते, ठीक है। देखो तो इन मैं इतने चार्जिंग ला लगा वा, तो यह देखो कि सैल स्टार्टिंग ही इन्हें जरा ना मेरे हिसाब के खराब शो कर देना टेस्ट ने साढ़े ने। देखो 4 से 13 वोल्ट शो हो रहे हैं, मैं इन 3 दिन ला के इन टेस्टिंग वास्ते स्टार्ट करता वा, तो हूँ जो रुकया मैं तुम दिखाता, ठीक है। दोस्तों तुम एक चीज़ मैं हो दसा, यदि केसिंग इंतहाई जरूरी है बनाने, ठीक है, यदि बॉडी, क्योंकि इस तरह हम मैं इतने रखा ना इतने मैं कोई होर काम करना, क्योंकि इन्हें तो घंटा भी ला सकता, 1.5 भी ला सकता, 2 भी ला सकता। इन मैं चुके हूँ साइड से कराँगा, यह हिल जाता उस वे, ठीक है। ये एम एच उस वे फ्री रुक जाते हैं, कोई ना कोई मसला आ जाता वा, यदि केसिंग बनी होगी प्रॉपर, मैं जिदा मर्जी चुके साइड से भी कर सकता, इधर उधर जिदा मर्जी इस्तेमाल कर सकता, ईजीली मैं कोई टेंशन नहीं होगी। तो इस तरीके दोस्तों तुम यदि केसिंग लाजमी बनानी है उदा नहीं रखना, ठीक है। तो केसिंग की इंशाल्लाह नैक्सट पार्ट से वीडियो आजगी, मैं कोशिश करा इस वीडियो 2 पार्ट बनावा, क्योंकि एक पार्ट का वीडियो बहुत ज़्यादा लंबा हो जाएगा, तो वो मैं नैक्सट वीडियो इंशाल्लाह लेके जरूर आऊँगा तुम्हारे दोस्तों वास्ते। अच्छा ये दोस्तों जो टेस्टर है ना, तुम एक चीज़ होर समझा दा बारे मेरे जहन च आ गई कि यह है सस्ता काम तुम्हारा वा, ठीक है, चाइना का वा, एक सैल ही चैक कर सकता वा, और ये जो हिलन हुलन मसला ना उसकी वजह तो बाद दफा इदा भी हो जाता वा कि सैल में मैं राती टैसट कर रहा है वीडियो बनाने वास्ते, मैं सोच रहा मैं सारे टेस्ट खुद कर लवान, कि इस सैल में खराब शो कर दिता वा या सैल से कोई मसला शो कर दिता, दोबारा फिर टैसट करो तो फिर कर भी रहा होंगे, ठीक है। इस तरीके जिदा आ सैल है, राती मैं आ सारे सैल साइड से रखे से कट के, क्योंकि मैंने पता से मेरे पावर बैंक शार्ट हो गए थे पावर बैंक गिरन की वजह तो उदो जो सैल ने मसला किया स्टार्ट हो जो मैं पट्टियां की आ सैल, ठीक है। तो वो वास्ते जो है अपना अरे कोई मेरे को भी इस तरह काफ़ी सैल पिया वा, काफ़ी सैल मेरे को पिया जहाँ के कपड़े शपड़े लत्थे है उतो, तो यह चार्जिंग लगे। अच्छा वो जो दोस्त जो है ना तुम इन दोबारा फिर टैसट कर लेना, कोशिश करनी एक दो बार टैसट कर लेना, ठीक है। अगर तो उस तो बाद मैं सैल खरीदे तो नहीं, मैं चैक नहीं किया, लेकिन मैं अभी वीडियो काफ़ी सारे यूट्यूब से देखी लिटो वाला, वो सैल बहुत वो चार्जर वो ज़्यादा बहुत ज़्यादा चल रहा वो, और मैंने खुद बहुत अच्छा लगा, लेकिन महंगे बहुत है, 9,000 का कोई 6500 का कोई 7500 का इस तरह के प्राइस है। फिलहाल मैं एक ही लिया सी, मेरा यूज थोड़ा सी, जो यूज ज्यादा होने वो चाहिए ना ज्यादातर, लेकिन उन्होंने इदा के मसले घट होंगे। तो एक दोस्त ने मशवरा किया, वो भी लिटो वाला यूज कर रहा है, उसके कोल भी जो है ना अपना एडे मसले नहीं दे रहा, वह बैटरी पैक बना वा। तो इस तरीके जो है वा इनू बड़े अच्छे तरीके टैसट करना वा, अगर एक बार नहीं होंगे तो दोबारा फिर ट्राई कर लेना टैसट करने, ठीक है, कोई मसला नहीं। तो जिदा हम देखो राती खराब शो हो रहा, लेकिन हम नसी एम एच तक चला गया वा, हूँ ये ठीक काम कर रहा, ठीक है। देखो तो मैं लाइट बन के दिखा रहा हाँ, हूँ ये ठीक इस टाइम सही यदा टैसट हो रहा वा, राती टैसट 5 मिनट बाद ही इन्हें इस मेरे टैसट ने इनू खराब शो करता, ठीक है। तो उस बाद इंशाला मैं सारे सैल बैटरी बनाने वास्ते मैं टैसट कर लूँगा, जिन्हें सैल उस वास्ते मैं जो है ना तुम कुछ बी एम एस इस्तेमाल करने भी सिखावगा, मेरे को लैपटॉप जिदा बी एम एस पे है, ठीक है। इन्होंने नाल ही तुम मैं बैटरी चार्ज करने का एक बना के दिखावगा, उस तो बाद जो है मार्केट से तुम मिलते 3S का 4S का 5S का लैपटॉप रिपेयरिंग दी है, बैटरी रिपेयरिंग वास्ते जो मेरे को बी एम एस बचे है बैटरी बूटरी रिपेयर करते हैं, ये बी एम एस है मेरे को, इन्होंने मैं यूज करदा हाँ, तुम इंशाला कोई बैटरी चार्ज बना के दिखावगा। तो जिदा जो मैं बनाया एक उद मैं वीडियो हले अपलोड करनी है जो तुम दिखाया पहले, मैं आप बहुत छोटा वा ये मेरा इरादा कि एक मैं ना बैटरी बनाव तो अपना मॉडर्न वास्ते या मोटरसाइकिल वास्ते ना, तो इको चीज़ होगी बैकअप बहुत अच्छा होगा बैटरी का, उसका पहले मैं सारी सारी टैसट करनी उस बाद मैं बैटरी बनानी है। इस तरीके तुम अगर वीडियो की जरूरत जिन्हें ज्यादा कमेंट करोगे उन्नी जल्दी वीडियो बैटरी से बन के आएगी, क्योंकि मेरी उन्नी हौसला अफजाई नहीं पता लगा, मेरे व्यूअर्स मेरे सबसक्राइबर मेरे को वीडियो की मांग कर रहे हैं। जो फिर
ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਲਾਈਕ ਨਹੀਂ ਕਰਦੇ ਤੇ ਫਿਰ ਥੋੜੀ ਨਾ ਕਹਿ ਲਓ ਹੌਸਲਾ ਜਾਈ ਨਹੀਂ ਦਿਲਦਾਰੀ ਜਿੱਦਾਂ ਹੁੰਦੀ ਹੈ ਸੋ ਵੀਡੀਓ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਇਸ ਟਾਈਮ ਮੇਰੇ ਕੋਲ 8-10 ਵੀਡੀਓ ਪੈਂਡਿੰਗ 'ਚ ਪਈਆਂ ਕਿ ਜਿਹੜੀਆਂ ਸਿਰਫ ਇਹੀ ਗਫਲਤ ਹੋ ਰਹੀ ਹੈ ਕਰਦੇ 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 ਜੇ ਪੁਰਾਣੀ ਵੀਡੀਓ ਦੇਖੇ ਤਾਂ ਵੀਊ ਨਹੀਂ ਆ ਜਾਂਦੇ ਉੱਤੇ ਆਪਣਾ ਟ੍ਰੈਫਿਕ ਨਹੀਂ ਆਈ ਹੁੰਦੀ ਅਤੇ ਸਬਸਕ੍ਰਾਈਬਰ ਨਹੀਂ ਆਏ ਹੁੰਦੇ ਤਕਰੀਬਨ 80% ਨੌ ਸਬਸਕ੍ਰਾਈਬਰ ਵੀਡੀਓ ਦੇਖ ਰਹੇ ਹੁੰਦੇ ਔਰ 20% ਸਬਸਕ੍ਰਾਈਬਰ ਦੇਖ ਰਹੇ ਹੁੰਦੇ ਆ ਅਤੇ ਫਿਰ ਉਹ ਥੋੜ੍ਹਾ ਜਿਹਾ ਦਿਲਦਾਰੀ ਹੁੰਦੀ ਹੈ ਸਰ ਫਿਰ ਅੱਗੇ ਚੱਲਣ ਨੂੰ ਦਿਲ ਨਹੀਂ ਕਰਦਾ ਜਾਂ ਤੁਹਾਡੇ ਸਬਸਕ੍ਰਾਈਬ ਨਾ ਕੋਈ ਟਾਈਮ ਜਿਹੜਾ ਕੋਈ ਤੁਹਾਡਾ ਨੁਕਸਾਨ ਨਹੀਂ ਹੁੰਦਾ ਲੇਕਿਨ ਸਾਡੀ ਹੌਸਲਾ ਸਾਡਾ ਫਾਇਦਾ ਹੋ ਜਾਂਦਾ ਵਾ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਇਸ ਵੀਡੀਓ 'ਚ ਮੈਂ ਦੇਖਣਾ ਹੁਣ ਕਿੰਨੇ ਸਬਸਕ੍ਰਾਈਬਰ ਹੁੰਦੇ ਕਿਉਂਕਿ ਬਹੁਤ ਜ਼ਬਰਦਸਤ ਵੀਡੀਓ ਬੜੀ ਕਮਾਲ ਦੀ ਵੀਡੀਓ ਤੁਹਾਡੇ ਵਾਸਤੇ ਬਣਾ ਰਿਹਾ ਅੱਛਾ ਦੋਸਤੋ ਤਕਰੀਬਨ ਮੈਂ 1 ਘੰਟੇ ਬਾਅਦ ਵਾਪਸ ਆਇਆ ਲੈਬ 'ਚ ਅਤੇ ਮੈਂ ਚੈੱਕ ਕੀਤਾ ਵਾ ਜਿਹੜਾ ਸੈੱਲ ਮੈਂ ਰਿਜੈਕਟ ਕਰਕੇ ਰੱਖ ਚੁੱਕਿਆ ਸੀ ਮੇਰਾ ਉਹੀ ਸੈੱਲ ਹਾਲੇ ਤੱਕ ਦੇਖੋ ਟੈਸਟ ਹੋ ਰਿਹਾ ਅੱਜ ਤੱਕ ਤੁਹਾਨੂੰ ਦੱਸਿਆ ਕਈ ਦਫ਼ਾ ਬਾਅਦ ਮੈਂ ਸੈੱਲ ਨੂੰ ਗਲਤ ਵੀ ਰੀਡ ਕਰ ਦਿੰਦਾ ਵਾ ਤੁਹਾਨੂੰ ਲੱਗਦਾ ਉਹ ਸੈੱਲ ਥੋੜ੍ਹਾ ਖਰਾਬ ਲੇਕਿਨ ਦੁਬਾਰਾ ਚੈੱਕ ਕਰਨ ਤੋਂ ਸਹੀ ਹੁੰਦਾ ਠੀਕ ਹੈ ਰਾਤੀ ਮੈਨੂੰ ਖਰਾਬ ਹੋ ਰਿਜੈਕਟ ਕਰਕੇ ਸੈੱਲ ਰੱਖ ਕੇ ਲੈ ਗਿਆ ਹੁਣ ਮੈਂ ਸੈੱਲ ਉਲਟਾ ਖੁਸ਼ੀ ਦੇ ਰਿਹਾ ਸੀਗਾ ਸੈੱਲ ਤੁਸੀਂ ਦੇਖ ਸਕਦੇ ਹੋ 14.1/400 ਇੱਕ ਮੁੰਡਾ ਉੱਥੇ ਆਰਾਮ ਦੋ ਵੋਲਟ 'ਤੇ ਆ ਗਿਆ ਹੁਣ ਐਮ ਐਚ 1.487 ਐਮ ਐਚ ਹੁਣ ਤੱਕ ਸ਼ੋਅ ਕਰਾ ਚੁੱਕਿਆ ਠੀਕ ਹੈ ਅਤੇ ਸੈੱਲ ਉਦੋਂ ਦਾ ਲੱਗਾ ਹਾਲੇ ਤੱਕ ਅਤੇ ਇਸ ਸੈੱਲ ਹਾਲੇ ਤੱਕ ਪ੍ਰੋਫਿਟ ਆਪਣੀ ਬੜੀ ਅੱਛੀ ਕਾਰਗਰਦਗੀ ਸ਼ੋਅ ਕਰਵਾ ਰਿਹਾ ਵਾ ਬਾਕੀ ਦੇਖਦੇ ਹਾਂ ਕਿੱਥੇ ਜਾ ਕੇ ਰੁਕਦਾ ਹੋਵੇ ਅਤੇ ਬਲਕਿ ਸੈੱਲ ਮੈਂ ਰਿਜੈਕਟ ਕਰਕੇ ਰਾਤੀ ਤੁਹਾਨੂੰ ਰੱਖ ਚੁੱਕਿਆ ਸੀ ਕੱਲ੍ਹ ਮਤਲਬ ਕੱਲ੍ਹ ਨਾ ਕੱਲ੍ਹ ਰਾਤ ਜਿਹੜੀ ਗੁਜ਼ਰੀ ਹੈ ਤਾਂ ਸੈੱਲ ਮੈਂ ਰਿਜੈਕਟ ਕਰ ਦਿੱਤਾ ਸੀ ਵੀ ਸੈੱਲ ਖਰਾਬ ਆ ਤੁਹਾਨੂੰ ਇਹ ਵੀ ਚੀਜ਼ ਚੈੱਕ ਕਰਿਆ ਕਿ ਕੰਟੀਨਿਊਟੀ 'ਤੇ ਬੋਲ ਰਿਹਾ ਹਾਲਾਂਕਿ ਜਿੰਨਾ ਕੁ ਮੈਨੂੰ ਨੌਲੇਜ ਹੈ ਮੇਰੇ ਨੌਲੇਜ ਹਿਸਾਬ ਨਾਲ ਕੰਟੀਨਿਊਟੀ 'ਤੇ ਜਿਹੜਾ ਸੈੱਲ ਬੋਲਦਾ ਵਾ ਉਹ ਸੈੱਲ ਖਰਾਬ ਹੁੰਦਾ ਵਾ ਠੀਕ ਹੈ ਸ਼ਾਰਟ ਹੁੰਦਾ ਵਾ ਅਤੇ ਇਹ ਵੀ ਆਪਣਾ ਮੈਂ ਇੱਕ ਯੂਟਿਊਬਰ ਕੋਲ ਸਿੱਖਿਆ ਸੀ ਹਾਲਾਂਕਿ ਪਹਿਲੇ ਮੈਨੂੰ ਇਹ ਹੁੰਦਾ ਸੀ ਮੈਂ ਜਿਹੜੇ ਸੈੱਲ ਬੈਟਰੀ ਪੈਕ ਕਰਕੇ ਬਣਾਉਂਦਾ ਹੁੰਦਾ ਸੀ ਨਾ ਅਤੇ ਕੰਟੀਨਿਊਟੀ 'ਤੇ ਮੈਂ ਕਦੇ ਮੀਟਰ ਚੈੱਕ ਨਹੀਂ ਸੀ ਕਰਦਾ ਕਿਉਂਕਿ ਬੋਲਦਾ ਹੁੰਦਾ ਸੀ ਨਾ ਗਲਤੀ ਨਾਲ ਵੀ ਦੱਸ ਦਿੰਦਾ ਸੀ ਮੈਂ ਕਹਿੰਦਾ ਉਹਨਾਂ ਦੀ ਖੈਰ ਆ ਕਰੰਟ ਆ ਯਾਰ ਠੀਕ ਹੈ ਕਨੈਕਟ ਹੋਇਆ ਨਾ ਤਾਂ ਬੋਲਦਾ ਵਾ ਅਤੇ ਲੇਕਿਨ ਜਿਹੜਾ ਹੈਗਾ ਵਾ ਆਪਣਾ ਉਸ ਬੰਦੇ ਦੀ ਵਜ੍ਹਾ ਤੋਂ ਯੂਟਿਊਬਰ ਦੀ ਵਜ੍ਹਾ ਤੋਂ ਮੈਂ ਉਹਦਾ ਨਾਮ ਨਹੀਂ ਲਵਾਂਗਾ ਉਹਦੀ ਵਜ੍ਹਾ ਤੋਂ ਮੈਂ ਆਪਣਾ ਸੈੱਲ ਬਹੁਤ ਸਾਰੇ ਖਰਾਬ ਕਰਕੇ ਸੁੱਟੇ ਆ ਇੱਦਾਂ ਮੈਂ ਅਗਰ ਤੁਹਾਨੂੰ ਦਿਖਾਵਾਂ ਤਾਂ ਕਮ ਸੇ ਕਮ 70-80 ਸੈੱਲ ਹੋਣਗੇ ਮੇਰੇ ਕੋਲ ਜਿਹੜੇ ਕੰਟੀਨਿਊਟੀ ਦੇ ਮੈਂ ਰਿਜੈਕਟ ਕਰ ਸੁੱਟਦਾ ਰਹੇ ਯਾਰ ਮੈਨੂੰ ਬੈਕਅਪ ਨਹੀਂ ਅੱਛਾ ਦੇਣਾ ਲੇਕਿਨ ਐੱਮ ਏ ਐੱਚ 'ਤੇ ਡਿਪੈਂਡੈਂਟ ਹੁੰਦੀ ਸਾਰੀ ਗੱਲ ਮੇਰੇ ਨੌਲੇਜ ਦੇ ਮੁਤਾਬਕ ਠੀਕ ਹੈ ਕਿਉਂਕਿ ਕਿੰਨੇ ਐੱਮ ਏ ਦਾ ਸੈੱਲ ਆ ਉਹਨਾਂ ਤੁਹਾਨੂੰ ਬੈਟਰੀ ਬੈਕਅਪ ਅੱਛਾ ਮਿਲਦਾ ਵਾ ਉਸ ਹਿਸਾਬ ਨਾਲ ਇਹ ਹਜੇ ਤੱਕ ਮਤਲਬ 1500 ਤੱਕ ਦੇਖ ਸਕਦੇ ਚਲਾ ਗਿਆ ਵਾ ਅਤੇ ਇਨਸ਼ਾਅੱਲਾ ਦੇਖਦੇ ਹਾਂ ਕਿੱਥੇ ਜਾ ਕੇ ਰੁਕਦਾ ਹੈ ਤੁਹਾਨੂੰ ਮੈਂ ਜ਼ਰੂਰ ਦਿਖਾਵਾਂਗਾ ਉਸ ਵੇਲੇ ਹਾਲੇ ਮੈਂ ਤਾਂ ਵੇਟ ਕਰ ਰਿਹਾ ਹੁਣ ਮੈਂ ਫਿਰ ਜਾ ਰਿਹਾ ਵਾਂ ਸਿਰਫ ਦੇਖਣਾ ਆਇਆ ਸੀ ਕਿੱਥੇ ਪਹੁੰਚਿਆ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਸੈੱਲ ਚਾਰਜ ਲਾਏ ਆ ਜਿਹੜੇ ਉਹ ਵੀ ਮੈਂ ਬਾਅਦ 'ਚ ਉਸ ਤੋਂ ਬਾਅਦ ਉਹ ਵੀ ਮੈਂ ਚੈੱਕ ਕਰਨੇ ਆ ਠੀਕ ਹੈ ਵਾਰੀ ਇਸੇ ਤਰੀਕੇ ਨਾਲ ਹੁਣ ਆਹ ਜਿਹੜੇ ਸੈੱਲ ਮੈਂ ਖਰਾਬ ਕਰਕੇ ਸੁੱਟ ਦਿੱਤੇ ਬੜੀ ਦੇਰ ਦੇ ਕਿ ਜੀ ਇਹ ਕੰਟੀਨਿਊਟੀ ਦੇ ਬੋਲਦੇ ਸ਼ਾਰਟ ਹੋਏ ਸੀਗੇ ਯਾਰ ਮੇਰੇ ਮਤਲਬ ਨਾ ਸਾਹਮਣੇ ਆਪਣਾ ਸ਼ਾਰਟ ਹੋ ਕੇ ਫਾਰਗ ਹੋ ਗਏ ਸੀਗੇ ਅਤੇ ਪਾਵਰ ਬੈਂਕ ਨੂੰ ਇੱਕ ਇਸ ਸੈੱਲ ਦੀ ਵਜ੍ਹਾ ਤੋਂ ਕਿ ਇਹਦੇ ਉੱਤੇ ਇਹ ਵੀ ਹੈ ਨਹੀਂ ਸੀ ਆੜੀ ਤੈਅ ਠੀਕ ਹੈ ਅਤੇ ਇਹਦੀ ਇਨਸੋਲੇਸ਼ਨ ਜਿਹੜੀ ਇਹਦੇ ਉੱਪਰ ਹੁੰਦੀ ਉਹ ਹੈ ਨਹੀਂ ਸੀਗੀ ਅਤੇ ਉਹਦੀ ਵਜ੍ਹਾ ਤੋਂ ਅੱਜ ਦਾ ਇਹਨਾਂ ਦੀ ਕੁਸ਼ਤੀ ਫਟੀ ਹੋਈ ਆ ਅਤੇ ਇਹ ਪਾਵਰ ਬੈਂਕ ਸ਼ਾਰਟ ਹੋ ਗਿਆ ਜਿਹੜਾ ਸਪਰਿੰਗ ਹੁੰਦਾ ਮਗਰ ਜਿੱਦਾਂ ਸਪਰਿੰਗ ਆ ਠੀਕ ਆ ਉਹ ਸੜ ਗਿਆ ਸੀ ਬਿਲਕੁਲ ਔਰ ਮੇਰਾ ਪਾਵਰ ਬੈਂਕ ਬਿਲਕੁਲ ਬੈਕਅਪ ਦੇਣ ਨੂੰ ਰੁਕ ਗਿਆ ਸੀਗਾ ਅਤੇ ਉਹ ਤੁਹਾਨੂੰ ਅੱਗੇ ਦੱਸਿਆ ਮੈਂ ਵੀਡੀਓ ਤੁਹਾਨੂੰ ਲਿੰਕ 'ਚ ਦੇ ਦਾਂਗਾ ਜੀ ਕਿੱਦਾਂ ਮੈਂ ਬਣਾਇਆ ਲਿਹਾਜ਼ਾ ਜਿਹੜਾ ਹੈਗਾ ਮੈਂ ਹੁਣ ਇਹਨਾਂ ਨੂੰ ਵੀ ਦੁਬਾਰਾ ਸਾਰਿਆਂ ਨੂੰ ਚੈੱਕ ਕਰਾਂਗਾ ਇਸ ਟੈਸਟ 'ਤੇ ਕਿਉਂਕਿ ਇਸ ਸੈੱਲ ਦੀ ਵਜ੍ਹਾ ਤੋਂ ਮੇਰੀ ਉਮੀਦ ਜਾਗ ਗਈ ਕਿ ਨਹੀਂ ਯਾਰ ਮੇਰੇ ਸੈੱਲ ਜਿਹੜੇ ਮੈਂ ਖਰਾਬ ਹੋ ਕੇ ਸੁੱਟੇ ਹੋ ਸਕਦਾ ਸਹੀ ਹੋਣ ਠੀਕ ਹੈ ਦੋਸਤੋ ਵੀਡੀਓ ਨਾਲ ਜੁੜੇ ਰਹੋ ਅਤੇ 1 ਘੰਟਾ ਤਕਰੀਬਨ ਹੋ ਗਿਆ ਵਾ ਮਸੀਹ ਦੇਖਦੇ ਹਾਂ ਕਿੱਥੇ ਤੱਕ ਜਾ ਕੇ ਰੁਕਦਾ ਜਿੱਦਾਂ ਲੱਗਾ ਹਾਲੇ ਤੱਕ ਇਹਦੇ ਰੁਕਣ ਦਾ ਕੋਈ ਚਾਂਸ ਨਹੀਂ ਨਜ਼ਰ ਆ ਰਿਹਾ ਮੈਨੂੰ ਰਜਿਸਟੈਂਸ ਵੀ ਬਹੁਤ ਜ਼ਿਆਦਾ ਹੀਟ ਹੋ ਚੁੱਕੀ ਹੈ ਠੀਕ ਆ ਅਤੇ ਕੋਈ ਉਸ ਤਰ੍ਹਾਂ ਦੀ ਹੀਟ ਹੋਣੀ ਹੈ ਇਹ ਸੈੱਲ ਚੱਕਣ ਤੋਂ ਬਾਅਦ ਮੈਂ ਤਾਂ ਬਕਾਇਦਾ ਇੱਕ ਅੱਛਾ ਪ੍ਰੋਪਰ ਬਣਾਵਾਂਗਾ ਕੇਸਿੰਗ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਨਾ ਆਪਾਂ ਅੱਗੇ ਤੋਂ ਅੱਗੇ ਸੈੱਲ ਚੈੱਕ ਕਰਾਂਗਾ ਮੈਂ ਇਨਸ਼ਾਅੱਲਾ ਫਿਰ ਚੈੱਕ ਕਰਨ ਤੋਂ ਬਾਅਦ ਮੈਂ ਇੱਕ ਬੈਟਰੀ ਬਣਾਉਣੀ ਹੈ ਤੁਹਾਨੂੰ ਮੈਂ ਦਿਖਾ ਦਿੰਦਾ ਫਿਲਹਾਲ ਮੇਰਾ ਆਹ ਬੈਟਰੀ ਇੱਕ ਮੇਰੇ ਖਰਾਬ ਪਈ ਮੈਂ ਬਣਾਉਣ ਦਾ ਰਹਿੰਦਾ 6 ਵੋਲਟ ਦੀ ਮੈਂ 12 ਵੋਲਟ 'ਚ ਬਣਾਵਾਂਗਾ ਅਤੇ ਆਹ ਦੇਖੋ 6 ਵੋਲਟ ਦੀ ਬੈਟਰੀ ਠੀਕ ਹੈ 6.9 ਵੋਲਟ ਸਟੈਂਡ ਬਾਈ ਸਾਈਕਲ ਯੂਜ 7.5 ਅਤੇ 7.2 ਠੀਕ ਹੈ ਵੈਸੇ ਹੈ 6 ਵੋਲਟ ਦੀ ਹੈ ਪੂਰੀ ਅਤੇ ਮੈਂ ਇਹਨੂੰ ਜਿਹੜਾ ਹੈਗਾ ਆਪਣਾ ਇਰਾਦਾ ਮੇਰਾ ਬਣਾਉਣ ਲੱਗੇ ਇਸ ਤੋਂ ਵੱਡੀ ਅਗਰ ਮੈਨੂੰ ਕੋਈ ਮਿਲ ਗਈ ਤਾਂ ਠੀਕ ਹੈ ਫਿਰ ਉਹ ਬਣਾਵਾਂਗੇ ਅਤੇ ਬਣਾਉਣੀ ਮੈਂ 12 ਵੋਲਟ ਦੀ ਤੱਕ ਮੈਂ ਬਾਈਕ 'ਚ ਵੀ ਨਹੀਂ ਯੂਜ਼ ਕਰ ਸਕਾਂ ਵੱਡੇ ਹਾਰਨ ਲੱਗੇ ਸਿਗਰ 'ਤੇ ਉਹ ਵੀ ਯੂਜ਼ ਕਰ ਸਕਾਂ ਉਹ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨਾ ਗੋਲ ਨਾਲ ਚਿੱਟੀਆਂ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਸਾਈਡ 'ਤੇ ਲਗਾਉਣੀਆਂ ਉਹ ਲਾਈਟਾਂ ਚੱਲਦੀਆਂ ਉਹਨਾਂ ਮੇਰਾ ਹਾਰਨ ਨਹੀਂ ਚੱਲਦਾ ਇਸ ਕਰਕੇ ਮੈਂ ਬੈਟਰੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਅਤੇ ਇਨਸ਼ਾਅੱਲਾ ਜੋ ਵੀ ਫਿਰ ਅਗਰ ਬਣਾਈ ਜਿੱਤਣੇ ਪਏ ਤੁਹਾਨੂੰ ਦਿਖਾਵਾਂਗਾ ਜ਼ਰੂਰ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਸਾਡਾ ਟੈਸਟ ਕੰਪਲੀਟ ਹੋ ਗਿਆ 1594 ਐੱਮ ਏ ਦਾ ਸੈੱਲ 1.594 ਠੀਕ ਹੋ ਗਿਆ ਇਸ ਤਰੀਕੇ ਨਾਲ ਤੁਸੀਂ ਟੈਸਟਿੰਗ ਕਰਨੀ ਹੈ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਲਾਈਕ ਕਰਿਓ ਸ਼ੇਅਰ ਕਰਿਓ ਕਮੈਂਟ ਕਰਿਓ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ
देखो थोड़ा सेल कंप्लीट हो चुकी है वा टेस्टिंग, जो टेस्टिंग कंप्लीट होने तो बाद इदा ही झमके मार लगा होता ठीक है, तो इस देख सकते हो ठीक आ देखो तो थोड़ा इन्हेरी करके दिखा दिना आ देखो ठीक हो गया। ओके अल्लाह हाफिज़, अपना तो अपने चैनल का ख्याल रखियो, रब रखो।